ਹੈਲੋ ਦੋਸਤੋ, ਮੈਂ ਹਰਜੋਤ ਸਿੰਘ ਤੁਹਾਡਾ ਸਵਾਗਤ ਕਰਦਾ ਹਾਂ। ਦੋਸਤੋ, ਅਲੈਗਜ਼ੈਂਡਰੀਆ ਦੀ ਲਾਇਬ੍ਰੇਰੀ ਪ੍ਰਾਚੀਨ ਇਤਿਹਾਸ ਦੇ ਅੰਦਰ ਦੁਨੀਆ ਦੀ ਬਹੁਤ ਵੱਡੀ ਜਿਹੜੀ ਸੀ ਲਾਇਬ੍ਰੇਰੀ ਆ ਉਹ ਮੰਨੀ ਜਾਂਦੀ ਸੀ। ਇਸ ਲਾਇਬ੍ਰੇਰੀ ਦੇ ਅੰਦਰ ਉਸ ਸਮੇਂ ਦਾ ਜੋ ਵੀ ਸਾਇੰਸ ਦੇ ਖੇਤਰ ਦੇ ਅੰਦਰ, ਫਲਸਫੇ ਦੇ ਵਿੱਚ ਅਤੇ ਇਸ ਬ੍ਰਹਿਮੰਡ ਨਾਲ ਸੰਬੰਧਿਤ ਜੋ ਵੀ ਗਿਆਨ ਸੀ ਉਹ ਕਿਤਾਬਾਂ ਦੇ ਰੂਪ ਵਿੱਚ ਸੀ ਨਾ ਉਹ ਰੱਖਿਆ ਹੋਇਆ ਸੀ। ਅਤੇ ਹੁੰਦਾ ਕੀ ਆ ਵੀ ਮਤਲਬ ਕਿ ਉੱਥੇ ਅੱਗ ਲੱਗਣ ਦੀ ਇੱਕ ਘਟਨਾ ਵਾਪਰ ਜਾਂਦੀ ਹੈ, ਜਿਸ ਦੇ ਨਾਲ ਹੀ ਕਿ ਜਿਹੜਾ ਵੀ ਗਿਆਨ ਕਿਤਾਬਾਂ ਦੇ ਰੂਪ ਵਿੱਚ ਇਕੱਠਾ ਕੀਤਾ ਹੋਇਆ ਸੀ ਉਹ ਸੜ ਕੇ ਜਿਹੜਾ ਆ ਉਹ ਸਵਾਹ ਹੋ ਜਾਂਦਾ ਹੈ। ਹੁਣ ਦੋਸਤੋ, ਆਪਣੀ ਸੁਰਤ ਨੂੰ ਜਿਹੜਾ ਅੱਜ ਦੇ ਦੌਰ ਵੱਲ ਲੈ ਕੇ ਆਈਏ ਅਸੀਂ ਦੇਖ ਸਕਦੇ ਵੀ ਅੱਜ ਜਿਹੜੀ ਮਨੁੱਖ ਦੇ ਕੋਲ ਨੌਲੇਜ ਹੈ ਉਹ ਇਕੱਲੀ ਕਿਤਾਬਾਂ ਦੇ ਰੂਪ ਵਿੱਚ ਨਹੀਂ ਪਈ ਹੋਈ ਹੈ। ਅੱਜ ਨੌਲੇਜ ਸਾਨੂੰ ਜਿਹੜੀ ਆ ਉਹ ਇੰਟਰਨੈਟ ਦੇ ਉੱਪਰ ਵੀ ਜਿਹੜੀ ਆ ਉਹ ਉਪਲਬਧ ਹੋਈ ਪਈ ਆ ਅਤੇ ਇਸ ਨੌਲੇਜ ਨੂੰ ਅਸੀਂ ਜਿਹੜਾ ਆ ਪ੍ਰੋਸੈਸ ਕਰ ਸਕਦੇ ਹਾਂ, ਉਹਦਾ ਐਨਾਲਿਸਿਸ ਕਰ ਸਕਦੇ ਹਾਂ। ਅਤੇ ਹੁਣ ਜਿਹੜੇ AI ਮਾਡਲਸ ਆ ਰਹੇ ਨੇ ਉਹਨਾਂ ਦੇ ਨਾਲ ਅਸੀਂ ਇਹਨਾਂ ਦੇ ਇਸ ਨੌਲੇਜ ਦੇ ਰਾਹੀਂ ਪ੍ਰੈਡਿਕਸ਼ਨਸ ਵੀ ਜਿਹੜੀਆਂ ਨੇ ਉਹ ਕਰ ਸਕਦੇ ਹਾਂ, ਕਿਉਂਕਿ ਇਹ ਜਿਹੜੇ AI ਮਾਡਲਸ ਨੇ ਇਹ ਪੈਟਰਨ ਪਛਾਣਦੇ ਨੇ ਤੇ ਉਹਦੇ ਨਾਲ ਪ੍ਰੈਡਿਕਸ਼ਨ ਜਿਹੜੀਆਂ ਨੇ ਉਹ ਕਰਦੇ ਹਨ। ਇਸੇ ਤਰ੍ਹਾਂ ਦਾ ਇੱਕ AI ਮਾਡਲਸ ਪਿਛਲੇ ਮਹੀਨੇ ਦੇ ਅੰਦਰ ਚੀਨ ਦੇ ਅੰਦਰ ਜਿਹੜਾ ਆ ਉਹ ਵੇਖਣ ਨੂੰ ਜਿਹੜਾ ਆ ਦੁਨੀਆ ਨੂੰ ਮਿਲਿਆ ਹੈ, ਜਿਸ ਦਾ ਕਿ ਨਾਮ ਹੈ DeepSeek R1। ਅਤੇ ਇਸ ਮਾਡਲ ਨੇ ਦੁਨੀਆ ਭਰ ਦੇ ਅੰਦਰ ਇੱਕ ਜਿਹੜਾ AI ਰੈਵੋਲੂਸ਼ਨ ਦਾ ਜੋ ਦੌਰ ਚੱਲ ਰਿਹਾ ਉਸ ਦੇ ਅੰਦਰ ਇੱਕ ਤਹਿਲਕਾ ਜਿਹੜਾ ਆ ਉਹ ਮਚਾ ਦਿੱਤਾ ਆ। ਅਸੀਂ ਦੇਖਾਂਗੇ ਇਸ ਵੀਡੀਓ ਦੇ ਅੰਦਰ ਕਿਵੇਂ ਇਹ ਮਾਡਲ ਚੀਨ ਨੇ ਬਣਾਇਆ ਅਤੇ ਇਸ ਦਾ ਜੋ ਪਹਿਲੇ ਜੋ AI ਮਾਡਲਸ ਨੇ ਜਿਸ ਤਰ੍ਹਾਂ ਕਿ ChatGPT ਉਹਨਾਂ ਨਾਲੋਂ ਇਸ ਦੇ ਅੰਦਰ ਕੀ ਵੱਖ ਹੈ। ਸੋ ਆਓ ਇਸ ਵੀਡੀਓ ਨੂੰ ਅਸੀਂ ਸ਼ੁਰੂ ਕਰਦੇ ਹਾਂ। ਦੋਸਤੋ, DeepSeek R1 ਨੂੰ ਜਾਣਨ ਤੋਂ ਪਹਿਲਾਂ ਅਸੀਂ ਇਹ ਜਾਣਾਂਗੇ ਕਿ DeepSeek ਅਸਲ ਵਿੱਚ ਹੈ ਕੀ ਹੈ। DeepSeek ਇੱਕ ਚਾਈਨੀਜ਼ ਕੰਪਨੀ ਹੈ ਜਿਸ ਦਾ ਕਿ ਕੰਮ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਜਿਹੜੇ ਸਿਸਟਮਸ ਆ, ਮਾਡਲਸ ਆ ਉਹ ਤਿਆਰ ਕਰਨਾ ਹੈ। ਇਹ ਕੰਪਨੀ ਜੁਲਾਈ 2023 ਦੇ ਵਿੱਚ ਲਿਆਂਗ ਵਿਨਫਿੰਗ ਦੇ ਦੁਆਰਾ ਜਿਹੜਾ ਆ ਉਹ ਸ਼ੁਰੂ ਕੀਤੀ ਗਈ ਸੀ ਅਤੇ ਇਸ ਦੀ ਜਿਹੜੀ ਮਾਲਕੀ ਹੈ ਉਹ ਇੱਕ ਇਨਵੈਸਟਮੈਂਟ ਕੰਪਨੀ ਹੈ ਹਾਈ ਫਲਾਇਰ, ਉਸ ਦੇ ਕੋਲ ਹੈ। DeepSeek ਜਿਹੜੇ ਮਾਡਲ ਬਣਾਉਂਦੀ ਹੈ ਉਸ ਦੇ ਨਾਲ ਤੁਸੀਂ ਟੈਕਸਟ ਨੂੰ ਜਿਹੜਾ ਆ ਉਹ ਜਨਰੇਟ ਕਰ ਸਕਦੇ ਹੋ। ਤੁਸੀਂ ਉਸ ਦੇ ਰਾਹੀਂ ਜਿਹੜਾ ਆ ਕੁਐਸਚਨ ਆਨਸਰ ਜਿਹੜੇ ਨੇ ਉਹ ਕਰ ਸਕਦੇ ਹੋ, ਚੈਟ ਕਰ ਸਕਦੇ ਹੋ ਤੁਸੀਂ ਉਸ ਦੇ ਨਾਲ। ਅਤੇ ਇਹਨਾਂ ਚੈਟਸ ਦੇ ਨਾਲ ਕੁਐਸਚਨ ਆਨਸਰ ਦੇ ਰਾਹੀਂ ਤੁਸੀਂ ਕੋਡਿੰਗ, ਡੀਕੋਡਿੰਗ, ਇਸ ਤਰ੍ਹਾਂ ਦੇ ਜਿਹੜੇ ਹਾਈ ਜਿਹੜੇ ਲੈਵਲ ਦੇ ਜਿਹੜੇ ਕੰਮ ਨੇ, ਜਿਹੜੇ ਇੱਕ ਬਹੁਤ ਵੱਡੇ ਲੈਵਲ ਤੇ ਜੋ ਇੰਜੀਨੀਅਰਿੰਗ ਦੇ ਸਕਿੱਲਸ ਚਾਹੀਦੇ ਨੇ ਪ੍ਰੋਗਰਾਮ ਤਿਆਰ ਕਰਨ ਦੀ, ਉਹ ਵੀ ਤੁਸੀਂ DeepSeek ਦੇ ਰਾਹੀਂ ਜਿਹੜੇ ਆ ਉਹ ਕਰ ਸਕਦੇ ਹੋ। ਦੋਸਤੋ, DeepSeek ਨੂੰ ਬਣਾਉਣ ਦੇ ਲਈ ਚਾਈਨਾ ਨੂੰ ਬਹੁਤ ਵੱਡੇ ਪੱਧਰ ਤੇ ਜਿਹੜੇ ਨੇ ਉਹ ਚੈਲੰਜ ਫੇਸ ਕਰਨੇ ਪਏ ਹਨ। ਸਭ ਤੋਂ ਵੱਡਾ ਚੈਲੰਜ ਤਾਂ ਇਹ ਸੀ ਵੀ ਜਿਹੜੀਆਂ USA ਦੀਆਂ ਕੰਪਨੀਆਂ ਸਨ, ਜਿਸ ਤਰ੍ਹਾਂ ਕਿ NVIDIA ਆ, ਜਿਹੜੇ ਕਿ AI ਜਿਹੜੀਆਂ ਚਿਪਸ ਨੇ ਜਿਹੜੀਆਂ ਉਹਨਾਂ ਨੂੰ ਬਣਾਉਣ ਦੇ ਵਿੱਚ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੇ ਨੇ ਉਹ ਅੱਗੇ ਨੇ। ਉਹਨਾਂ ਦੇ ਉੱਪਰ USA ਦੀ ਸਰਕਾਰ ਨੇ ਇਹ ਪਾਬੰਦੀ ਲਗਾਈ ਹੋਈ ਸੀ ਕਿ ਉਹ ਆਪਣਾ ਜਿਹੜਾ ਮਾਲ ਆ, ਜਿਹੜਾ ਚਿਪਸ ਨੇ, ਉਹਨਾਂ ਨੂੰ ਚਾਈਨਾ ਦੀਆਂ ਕੰਪਨੀਆਂ ਨੂੰ ਨਹੀਂ ਵੇਚ ਸਕਦੇ। USA ਦੀ ਇਹ ਕੋਸ਼ਿਸ਼ ਸੀ ਕਿ ਵੀ ਜਿਹੜੀ AI ਦੀ ਦੁਨੀਆ ਆ ਇਸ ਦੇ ਅੰਦਰ ਜਿਹੜਾ ਚਾਈਨਾ ਦੀ ਜਿਹੜੀ ਪ੍ਰੋਗਰੈਸ ਆ ਉਸ ਨੂੰ ਪਾਬੰਦੀਆਂ ਦੇ ਰਾਹੀਂ ਜਿਹੜਾ ਆ ਰਿਸਟ੍ਰਿਕਸ਼ਨਸ ਦੇ ਰਾਹੀਂ ਉਹ ਸਲੋ ਕਰ ਦਵੇ। ਪਰ ਚਾਈਨਾ ਦੀ ਜਿਹੜੀ DeepSeek ਕੰਪਨੀ ਹੈ ਉਸ ਨੇ ਇਹਨਾਂ ਸਾਰੇ ਚੈਲੰਜਸ ਨੂੰ ਜਿਹੜਾ ਆ ਉਹ ਪਛਾੜਦੇ ਹੋਏ AI ਦੀ ਦੁਨੀਆ ਦੇ ਅੰਦਰ ਜਿਹੜੀ USA ਦੀ ਸਭ ਤੋਂ ਵੱਡੀ ਕੰਪਨੀ ਹੈ OpenAI, ਜਿਸ ਨੇ ਕਿ ChatGPT ਜਿਹੜੀ ਆ ਉਹ AI ਮਾਡਲ ਜਿਹੜਾ ਹੈ ਉਹ ਬਣਾਇਆ ਹੈ, ਉਸ ਨੂੰ ਚੈਲੰਜ ਦਿੱਤਾ ਹੈ। DeepSeek ਨੇ ਜਿਹੜਾ ਆਪਣਾ AI ਮਾਡਲ R1 ਜਿਹੜਾ ਬਣਾਇਆ ਹੈ ਉਸ ਦੇ ਉੱਪਰ ਤਕਰੀਬਨ ਕਹਿੰਦੇ ਵੀ 6 ਮਿਲੀਅਨ ਦੇ ਆਸ-ਪਾਸ ਜਿਹੜਾ ਆ ਡਾਲਰਸ ਜਿਹੜਾ ਆ ਉਹ ਖਰਚੇ ਹਨ। ਇਸ ਦੀ ਤੁਲਨਾ ਵਿੱਚ ਜਿਹੜਾ ChatGPT ਨੇ ਦਾ ਜਿਹੜਾ ਮਾਡਲ ਹੈ ਉਸ ਦੇ ਉੱਪਰ ਤਕਰੀਬਨ 100 ਮਿਲੀਅਨ ਦੇ ਆਸ-ਪਾਸ ਜਿਹੜਾ ਸੀ ਉਹ ਖਰਚਾ ਆਇਆ ਸੀ। ਸੋ
ਇੰਨੇ ਸਸਤੇ ਦੇ ਵਿੱਚ ਹੀ ਡੀਪ ਸੀਕ ਨੇ ਜਿਹੜਾ ਆਪਣਾ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਜਿਹੜਾ ਮਾਡਲ ਬਣਾਇਆ ਹੈ, ਉਸ ਨੇ ਦੁਨੀਆ ਦੇ ਅੰਦਰ ਮਤਲਬ ਕਿ ਇੱਕ ਪਰਥੱਲੀ ਜਿਹੜੀ ਆ ਉਹ ਜਨਵਰੀ ਫਰਵਰੀ ਦੇ ਮਹੀਨੇ ਜਿਹੜੀ ਆ ਉਹ ਮਚਾਈ ਹੋਈ ਆ। ਇਸ ਦੇ ਨਾਲ ਜਿਹੜਾ ਉਹ ਉਸ ਨੂੰ ਜਿਸ ਦਿਨ ਇਹ R1 ਜਿਹੜਾ ਆ ਉਹ ਲਾਂਚ ਹੋਇਆ, ਤਕਰੀਬਨ ਕਹਿੰਦੇ ਆ ਵੀ $600 ਬਿਲੀਅਨ ਦਾ ਜਿਹੜਾ ਆ ਸਟਾਕ ਮਾਰਕੀਟ ਦੇ ਅੰਦਰ ਜਿਹੜਾ ਆ ਉਹ ਨੁਕਸਾਨ ਜਿਹੜਾ ਆ ਉਹ ਝੱਲਣਾ ਪਿਆ। ਦੋਸਤੋ, USA ਦੀਆਂ ਪਾਬੰਦੀਆਂ ਨੂੰ ਕਾਊਂਟਰ ਕਰਨ ਦੇ ਲਈ ਚਾਈਨੀਜ਼ ਲੋਕਾਂ ਨੇ ਜਿਹੜਾ ਆ ਉਹ 3 ਤਰ੍ਹਾਂ ਦੀ ਜਿਹੜੀ ਆ ਉਹ ਸਟ੍ਰੈਟਜੀ ਅਪਣਾਈ। ਇੱਕ ਤਾਂ ਉਹਨਾਂ ਨੇ ਜਿਹੜਾ AI ਮਾਡਲਸ ਦੇ ਵਿੱਚ ਜਿਹੜਾ ਸੌਫਟਵੇਅਰ ਸੀ ਜਾਂ ਜਿਹਨੂੰ ਆਪਾਂ ਕਹਿ ਲਈਏ ਐਲਗੋਰਿਦਮ ਸੀ, ਉਸ ਨੂੰ ਡਿਜ਼ਾਈਨ ਕਰਨ ਦੀ ਪ੍ਰਕਿਰਿਆ ਵਿੱਚ ਤਬਦੀਲੀ ਲਿਆਂਦੀ। ਦੂਸਰਾ, ਉਹਨਾਂ ਨੇ ਜਿਹੜੀਆਂ ਛੋਟੀਆਂ ਚਿਪਸ ਨੇ ਉਹਨਾਂ ਦਾ ਕਲਸਟਰ ਬਣਾ ਕੇ ਤੇ ਉਹਨਾਂ ਤੋਂ ਵੱਡਾ ਕੰਮ ਲੈਣ ਦਾ ਜਿਹੜਾ ਆ ਉਹ ਤਰੀਕਾ ਲੱਭਿਆ। ਤੇ ਤੀਸਰਾ, ਉਹਨਾਂ ਨੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਜਿਹੜੀ ਚਿਪਸ ਆ, ਠੀਕ ਆ, ਉਹਨਾਂ ਦੀ ਪ੍ਰੋਡਕਸ਼ਨ ਤੇ ਉਹਨਾਂ ਦੇ ਵਿੱਚ ਜਿਹੜੀ ਰਿਸਰਚ ਦੇ ਲਈ ਜਿਹੜਾ ਆ ਉਹ ਬਹੁਤ ਵੱਡੇ ਪੱਧਰ ਤੇ ਜਿਹੜੀ ਆ ਗਵਰਨਮੈਂਟ ਨੇ ਫੰਡਿੰਗ ਕੀਤੀ। ਸੋ ਅਸੀਂ ਹੁਣ ਮਤਲਬ ਕਿ ਜਿਹੜੀ ਚੀਨ ਦੀ ਇਹ 3 ਨੁਕਤਿਆਂ ਦੀ ਜਿਹੜੀ ਸਟ੍ਰੈਟਜੀ ਆ, ਇਸ ਨੂੰ ਇੱਕ ਇੱਕ ਕਰਕੇ ਜਿਹੜਾ ਆ ਉਹ ਡਿਟੇਲ ਦੇ ਅੰਦਰ ਜਿਹੜਾ ਆ ਉਹ ਦੇਖਾਂਗੇ। ਦੋਸਤੋ, ਚਾਈਨਾ ਨੇ AI ਸੌਫਟਵੇਅਰ ਦੇ ਅੰਦਰ ਇੰਪਰੂਵਮੈਂਟ ਕਰਨ ਦੇ ਲਈ ਮਾਡਲ ਕੰਪਰੈਸ਼ਨ ਮੈਥਡ ਦੀ ਜਿਹੜੀ ਆ ਵਰਤੋਂ ਕੀਤੀ ਆ। ਮਾਡਲ ਕੰਪਰੈਸ਼ਨ ਮੈਥਡ ਕੀ ਹੁੰਦਾ ਆ ਵੀ ਇੱਕ ਤੁਸੀਂ ਇਮੇਜਿਨ ਕਰ ਸਕਦੇ ਹੋ ਵੀ ਇੱਕ ਬਹੁਤ ਵੱਡੀ ਜਿਹੜੀ ਜੇਕਰ ਤੁਹਾਡੇ ਕੋਲ ਕਿਤਾਬ ਹੈ ਤਾਂ ਉਸ ਨੂੰ ਤੁਸੀਂ ਮਤਲਬ ਕਿ ਕੰਪਰੈਸ ਕਰ ਦਿਓ, ਉਹਦੇ ਅੰਦਰ ਜਾਣਕਾਰੀ ਜਿਹੜੀ ਸਿਰਫ ਜਿਹੜੀ ਮੀਨਿੰਗਫੁਲ ਆ ਉਹ ਰਹਿਣ ਦਿਓ। ਤਾਂ ਇਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਵੀ ਜਿਹੜਾ ਬੁੱਕ ਨੂੰ ਜਿਹੜਾ ਆ ਉਹ ਕੰਪਰੈਸ ਕਰ ਦਿੱਤਾ ਗਿਆ ਆ। ਸੋ ਮਾਡਲ ਕੰਪਰੈਸ਼ਨ ਦੀ ਜਿਹੜੀ ਵਰਤੋਂ ਕਰਕੇ ਜਿਹੜਾ ਆ ਉਹ AI ਮਾਡਲਸ ਜਿਹੜੇ ਨੇ ਚਾਈਨਾ ਨੇ ਕਾਫੀ ਜਿਹੜੇ ਨੇ ਉਹ ਇੰਪਰੂਵ ਕੀਤੇ ਆ। ਸਭ ਤੋਂ ਜਿਹੜੀ ਪਹਿਲੀ ਟੈਕਨੀਕ ਆ ਉਹ ਆ ਪਿਊਰਿੰਗ ਦੀ। ਪਿਊਰਿੰਗ ਦਾ ਮਤਲਬ ਇਹ ਆ ਵੀ ਜਿਹੜੀ ਗੈਰ ਜ਼ਰੂਰੀ ਜਿਹੜੀ ਅਨਨੈਸੈਸਰੀ ਜਿਹੜੀ ਇਨਫੋਰਮੇਸ਼ਨ ਆ ਉਸ ਨੂੰ ਰਿਮੂਵ ਕਰ ਦੇਣਾ। ਇਹ ਇਸੇ ਤਰ੍ਹਾਂ ਹੀ ਆ ਜਿਸ ਤਰ੍ਹਾਂ ਕੋਈ ਇੱਕ ਰੁੱਖ ਹੈ ਅਤੇ ਤੁਸੀਂ ਉਸ ਦੀਆਂ ਜਿਹੜੀਆਂ ਆਲਤੂ ਫਾਲਤੂ ਦੇ ਜਿਹੜੀਆਂ ਟਾਹਣੀਆਂ ਨੇ ਉਹਨਾਂ ਨੂੰ ਕੱਟ ਦਿਓ, ਪਰ ਫਿਰ ਵੀ ਜਿਹੜਾ ਇੱਕ ਰੁੱਖ ਆ ਉਹ ਹੈਲਥੀ ਪੋਜੀਸ਼ਨ ਦੇ ਅੰਦਰ ਜਿਹੜਾ ਆ ਉਹ ਖੜਾ ਰਵੇ। ਸੋ ਪਿਊਰਿੰਗ ਦੇ ਅੰਦਰ ਵੀ ਕੀ ਹੁੰਦਾ ਹੈ ਵੀ ਜਿਹੜੀ ਵਾਧੂ ਦੀ ਜਿਹੜੀ ਜਾਣਕਾਰੀ ਹੈ ਉਸ ਨੂੰ ਮਾਡਲ ਦੇ ਵਿੱਚ ਬਾਹਰ ਕੱਢ ਦਿੱਤਾ ਜਾਂਦਾ ਹੈ ਅਤੇ ਮਾਡਲ ਦੇ ਅੰਦਰ ਸਿਰਫ ਕੰਮ ਦੀ ਜਾਣਕਾਰੀ ਜਿਹੜੀ ਆ ਉਹ ਰੱਖੀ ਜਾਂਦੀ ਹੈ। ਸੋ ਸਭ ਤੋਂ ਪਹਿਲੀ ਜਿਹੜੀ ਟੈਕਨੀਕ ਹੈ ਉਹ ਪਿਊਰਿੰਗ ਦੀ ਵਰਤੀ ਜਾਂਦੀ ਆ ਮਾਡਲ ਕੰਪਰੈਸ਼ਨ ਦੇ ਲਈ। ਸੋ ਚਾਈਨਾ ਨੇ ਜਿਹੜੀ ਮਾਡਲ ਕੰਪਰੈਸ਼ਨ ਦੇ ਲਈ ਜਿਹੜੀ ਦੂਸਰੀ ਟੈਕਨੀਕ ਦੀ ਵਰਤੋਂ ਕੀਤੀ ਹੈ ਉਹ ਹੈ ਨੌਲੇਜ ਡਿਸਟਿਲੇਸ਼ਨ ਦੀ। ਨੌਲੇਜ ਡਿਸਟਿਲੇਸ਼ਨ ਕੀ ਹੁੰਦਾ ਆ ਵੀ ਉਹਦੇ ਵਿੱਚ ਇੱਕ ਵੱਡਾ ਮਾਡਲ ਜਿਹੜਾ ਆ ਛੋਟੇ AI ਮਾਡਲ ਨੂੰ ਜਿਹੜਾ ਆ ਉਹ ਟ੍ਰੇਨ ਕਰ ਰਿਹਾ ਹੁੰਦਾ ਹੈ। ਇਹਨੂੰ ਤੁਸੀਂ ਇੱਕ ਟੀਚਰ ਤੇ ਸਟੂਡੈਂਟ ਦੀ ਉਦਾਹਰਨ ਨਾਲ ਸਮਝ ਸਕਦੇ ਹੋ ਵੀ ਜਿਸ ਤਰ੍ਹਾਂ ਇੱਕ ਟੀਚਰ ਦੇ ਕੋਲ ਬਹੁਤ ਜ਼ਿਆਦਾ ਨੌਲੇਜ ਹੈ ਬਟ ਉਹ ਸਲੋਲੀ ਸਾਰੀ ਨੌਲੇਜ ਜਿਹੜੀ ਆ ਉਹ ਦੇ ਰਿਹਾ ਹੈ, ਉਸੇ ਤਰ੍ਹਾਂ ਸਟੂਡੈਂਟ ਆ ਜਿਹਨੂੰ ਕਿ ਜਿਹੜਾ AI ਦਾ ਛੋਟਾ ਮਾਡਲ ਹੈ ਉਹਦੇ ਕੋਲ ਲਿਮਿਟਡ ਨੌਲੇਜ ਆ ਪਰ ਬਹੁਤ ਤੇਜ਼ੀ ਨਾਲ ਨੌਲੇਜ ਦੇ ਰਿਹਾ ਹੈ। ਸੋ ਇਹ ਛੋਟੇ ਮਾਡਲ ਦੇ ਰਾਹੀਂ ਜਿਹੜਾ ਆ ਕੰਪਰੈਸ਼ਨ ਜਿਹੜਾ ਆ ਉਹ ਕੀਤਾ ਜਾਂਦਾ ਹੈ। ਸੋ ਤੀਸਰਾ ਜਿਹੜਾ ਮੈਥਡ ਆ ਮਾਡਲ ਕੰਪਰੈਸ਼ਨ ਦਾ ਉਹ ਆ ਵੇਟ ਸ਼ੇਅਰਿੰਗ ਦਾ। ਵੇਟ ਸ਼ੇਅਰਿੰਗ ਟੈਕਨੀਕ ਦੇ ਅੰਦਰ ਕੀ ਕੀਤਾ ਜਾਂਦਾ ਆ ਵੀ ਜਿਸ ਤਰ੍ਹਾਂ ਕੁਝ ਸ਼ਬਦਾਂ ਦੇ ਜਿਹੜੇ ਮੀਨਿੰਗ ਆ ਉਹ ਬਹੁਤ ਹੀ ਕਲੋਜ਼ਲੀ ਰਿਲੇਟਡ ਹੁੰਦੇ ਹਨ, ਮਤਲਬ ਕਿ ਉਹਨਾਂ ਦੇ ਕਾਫੀ ਜਿਹੜਾ ਮਤਲਬ ਹੁੰਦਾ ਆ ਉਹ ਕਰੀਬ ਇੱਕੋ ਜਿਹਾ ਹੀ ਹੁੰਦਾ ਆ। ਸੋ ਇਹਨਾਂ ਜਿਹੜੇ ਸ਼ਬਦਾਂ ਨੂੰ ਜਿਹੜਾ ਆ ਸੈਪਰੇਟਲੀ ਜਿਹੜਾ ਸਟੋਰ ਕਰਨ ਦੀ ਬਜਾਏ ਇੱਕੋ ਜਗ੍ਹਾ ਤੇ ਜਿਹੜਾ ਆ AI ਮਾਡਲ ਦੇ ਅੰਦਰ ਜਿਹੜਾ ਆ ਉਹ ਸਟੋਰ ਕਰ ਦਿੱਤਾ ਜਾਂਦਾ ਹੈ। ਇਸ ਦੇ ਨਾਲ ਜਿਹੜੀ ਇਹ ਰਿਕੁਆਇਰਮੈਂਟ ਆ ਸਪੇਸ ਦੀ ਹਨਾ ਸਟੋਰੇਜ ਕੈਪੈਸਿਟੀ ਦੇ ਲਈ ਉਹ ਕਾਫੀ ਜਿਹੜੀ ਮਤਲਬ ਕੀ ਆ ਉਹ ਬਚ ਜਾਂਦੀ ਆ ਤੇ ਇਸ ਦੇ ਨਾਲ ਜਿਹੜਾ AI ਮਾਡਲ ਜਿਹੜਾ ਆ ਉਹ ਤੇਜ਼ੀ ਨਾਲ ਜਿਹੜਾ ਆ ਉਹ ਕੰਮ ਕਰਦਾ ਹੈ। ਦੋਸਤੋ, ਚੀਨ ਨੇ ਕੰਪਰੈਸਿੰਗ ਤੋਂ ਇਲਾਵਾ AI ਸੌਫਟਵੇਅਰ ਦੇ ਅੰਦਰ ਤਬਦੀਲੀ ਕਰਨ ਦੇ ਲਈ ਇੱਕ ਹੋਰ ਤਰੀਕੇ ਦੀ ਵੀ ਵਰਤੋਂ ਕੀਤੀ ਹੈ। ਉਹ ਤਰੀਕਾ ਹੈ ਕਿ ਕੁਆਂਟੀਲਾਈਜੇਸ਼ਨ ਦਾ। ਕੁਆਂਟੀਲਾਈਜੇਸ਼ਨ ਕੀ ਹੁੰਦੀ ਆ ਵੀ ਜਿਸ ਤਰ੍ਹਾਂ ਅਸੀਂ ਜਾਣਦੇ ਹਾਂ ਵੀ ਜਿਹੜਾ ਕੰਪਿਊਟਰ ਆ ਉਹ ਬਾਈਨਰੀ ਸਿਸਟਮ ਤੇ ਕੰਮ ਕਰਦਾ ਹੈ, ਯਾਨੀ ਕਿ ਜਿਹੜੀ ਕੰਪਿਊਟਰ ਕੋਲ ਜਿੰਨੀ ਵੀ ਜਾਣਕਾਰੀ ਹੈ ਉਹ 0 ਅਤੇ 1 ਦੇ ਰੂਪ ਦੇ ਅੰਦਰ ਹੁੰਦੀ ਹੈ, ਜਿਸ ਨੂੰ ਕਿ ਆਪਾਂ ਬਿਟ ਕਹਿੰਦੇ ਹਾਂ। ਸੋ ਨੋਰਮਲੀ ਜਿਹੜੇ ਕੰਪਿਊਟਰ ਨੇ ਉਹ 32 ਬਿਟਸ ਦੇ ਅੰਦਰ ਜਿਹੜੀ ਆ ਉਹ ਜਾਣਕਾਰੀ ਜਿਹੜੇ ਆ AI ਮਾਡਲਸ ਜਿਹੜੇ ਨੇ ਉਹ ਰੱਖਦੇ ਆ। ਹੁਣ ਜਦੋਂ 32 ਬਿਟ ਵਾਲਾ ਜਿਹੜਾ AI ਮਾਡਲ ਹੁੰਦਾ ਹੈ ਨਾ ਉਹ ਮਤਲਬ ਕਿ ਬਹੁਤ ਹੀ ਐਕੂਰੇਟ ਕਿਸਮ ਦੀ ਜਿਹੜੀ ਆ ਉਹ ਜਿਹੜੀ ਆ ਉਹ ਜਾਣਕਾਰੀ ਦਿੰਦਾ ਆ ਉਹ ਤੇ ਕੰਮ ਕਰਦਾ ਹੈ 32 ਬਿਟਸ ਵਰਤ ਕੇ।
ਪਰ ਜਦੋਂ ਇਹ ਚਾਈਨਾ ਨੇ ਕੁਆਂਟਾਈਜੇਸ਼ਨ ਟੈਕਨੀਕ ਦੀ ਵਰਤੋਂ ਕੀਤੀ, ਉਹਨਾਂ ਨੇ 32 ਬਿਟ ਦੀ ਜਗ੍ਹਾ ਤੇ 16 ਬਿਟ ਦੀ ਜਿਹੜਾ ਆ ਉਹ ਵਰਤੋਂ ਕੀਤੀ ਆ। ਰਿਜ਼ਲਟ ਜਿਹੜੇ ਤਕਰੀਬਨ ਸਿਮਿਲਰ ਤਰ੍ਹਾਂ ਦੇ ਹੀ ਆਏ ਨੇ, ਬਟ ਉਹਨਾਂ ਨੇ ਜਿਹੜੀ ਕੰਪਿਊਟਰ ਦੀ ਜਿਹੜੀ ਸਪੇਸ ਜਿਹੜੀ ਸੌਫਟਵੇਅਰ ਦੇ ਅੰਦਰ ਚਾਹੀਦੀ ਆ ਉਸ ਨੂੰ 16 ਬਿਟ ਦੇ ਨਾਲ ਜਿਹੜਾ ਆ ਕਾਫੀ ਘੱਟ ਕਰ ਦਿੱਤਾ, ਅਤੇ ਇਸ ਦੇ ਨਾਲ ਜਿਹੜਾ ਆ ਉਹ ਕੰਮ ਵੀ ਤੇਜ਼ੀ ਨਾਲ ਕਰਨ ਲੱਗ ਪਿਆ, ਅਤੇ ਉਸ ਨੂੰ ਜਿਹੜੀ ਸਪੇਸ ਦੀ ਰਿਕੁਆਇਰਮੈਂਟ ਸੀ ਉਹ ਵੀ ਜਿਹੜੀ ਆ ਘਟ ਗਈ। ਦੋਸਤੋ, ਕੁਆਂਟਾਈਜੇਸ਼ਨ ਨੂੰ ਅਸੀਂ ਇੱਕ ਉਦਾਹਰਨ ਦੇ ਨਾਲ ਵੀ ਸਮਝ ਸਕਦੇ ਹਾਂ। ਜਿਸ ਤਰ੍ਹਾਂ ਕੋਈ ਖਾਣ ਵਾਲੀ ਕੋਈ ਡਿਸ਼ ਆ ਜਿਹੜੀ ਤੁਸੀਂ ਮਤਲਬ ਕਿ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਹ ਪਾ ਕੇ ਤੇ ਉਹਨੂੰ ਤਿਆਰ ਕੀਤਾ ਆ, ਤੇ ਉਹਦਾ ਸਵਾਦ ਜਿਹੜਾ ਬਹੁਤ ਵਧੀਆ ਆ, ਪਰ ਸਿਮਿਲਰਲੀ ਤੁਸੀਂ ਮੰਨ ਲਓ ਕਿ ਥੋੜ੍ਹੀਆਂ ਘੱਟ ਚੀਜ਼ਾਂ ਪਾ ਕੇ ਵੀ ਤਕਰੀਬਨ ਉਸੇ ਤਰ੍ਹਾਂ ਦਾ ਜੇ ਸਵਾਦ ਵਾਲੀ ਚੀਜ਼ ਜੇ ਤਿਆਰ ਕਰ ਲਵੋ ਤਾਂ ਤੁਹਾਡੀ ਮਿਹਨਤ ਵੀ ਘੱਟ ਲੱਗੇਗੀ ਤੇ ਤੁਹਾਡਾ ਸਮਾਂ ਵੀ ਬਚੇਗਾ। ਸੋ ਕੁਆਂਟਾਈਜੇਸ਼ਨ ਜਿਹੜੀ ਆ AI ਮੋਡਲਸ ਦੇ ਅੰਦਰ ਚੀਨ ਨੇ ਕੁਝ ਇਸ ਤਰ੍ਹਾਂ ਹੀ ਵਰਤੀ ਆ। ਸੋ ਇਸ ਤਰ੍ਹਾਂ ਜਿਹੜਾ ਆ ਮਾਡਲ ਕੰਪਰੈਸ਼ਨ ਤੇ ਕੁਆਂਟਾਈਜੇਸ਼ਨ ਜਿਹੜਾ ਆ ਉਹ ਜਿਹੜੀ ਆ ਇਹ ਟੈਕਨੀਕ ਜਿਹੜੀ ਆ ਉਹ AI ਮਾਡਲ ਨੂੰ ਜਿਹੜਾ ਆ ਤੇਜ਼ ਤੇ ਸਮਾਰਟ ਦੋਨੇ ਬਣਾਉਂਦੀ ਆ। ਡੀਪ ਸੀਕ ਦੀ ਜਿਹੜੀ ਅਗਲੀ ਟੈਕਨੀਕ ਆ ਆਪਣੇ ਸੌਫਟਵੇਅਰ ਦੇ ਅੰਦਰ ਜਿਹੜੀ ਉਹਨਾਂ ਨੇ ਮਾਡਲ ਦੇ ਅੰਦਰ ਵਰਤੀ ਆ ਉਹ ਆ ਐਲਗੋਰਿਦਮ ਆਪਟੀਮਾਈਜੇਸ਼ਨ ਦੀ। ਨੋਰਮਲ ਐਲਗੋਰਿਦਮ ਕੀ ਹੁੰਦਾ ਹੈ ਵੀ ਜਿਸ ਤਰ੍ਹਾਂ ਤੁਸੀਂ AI ਮਾਡਲ ਨੂੰ ਕਹੋ ਵੀ ਉਹ ਕਿਸੇ ਇਮੇਜ ਦੇ ਵਿੱਚੋਂ ਮਤਲਬ ਕਿ ਕੈਟ ਨੂੰ ਜਿਹੜਾ ਆ ਉਹ ਰੈਕਗਨਾਈਜ਼ ਕਰਕੇ ਦੱਸੇ, ਤਾਂ ਕੀ ਕਰੇਗਾ ਨੋਰਮਲ ਐਲਗੋਰਿਦਮ ਵੀ ਉਹ ਇਮੇਜ ਦਾ ਜਿਹੜਾ ਕੈਟ ਦੀ ਜਿਹੜੀ ਇਮੇਜ ਹੋਏਗੀ ਨਾ ਉਹ ਜਿੰਨੇ ਵੀ ਉਹਦੇ ਡਾਟੇ ਦੇ ਅੰਦਰ ਪਈਆਂ ਹੋਣਗੀਆਂ ਉਹਨਾਂ ਨੂੰ ਜਾ ਕੇ ਜਿਹੜਾ ਹੈ ਮਤਲਬ ਕਿ ਚੈੱਕ ਕਰੇਗਾ, ਤੇ ਜਿਹੜੀ ਇਮੇਜ ਉਸ ਨੂੰ ਦਿੱਤੀ ਗਈ ਆ ਉਹਦੇ ਨਾਲ ਉਸ ਇਮੇਜ ਦਾ ਅਤੇ ਆਪਣੇ ਡਾਟੇ ਦੇ ਅੰਦਰ ਜਿਹੜੀਆਂ ਇਮੇजेस ਨੇ ਸਾਰਿਆਂ ਦੇ ਜਿਹੜੇ ਪਿਕਸਲਸ ਨੇ ਉਹਨਾਂ ਨੂੰ ਚੈੱਕ ਕਰੇਗਾ ਇਕੱਲੇ ਨੂੰ। ਸੋ ਇਸ ਤਰ੍ਹਾਂ ਹਰ ਇੱਕ ਪਿਕਸਲ ਨੂੰ ਦੇਖਣ ਤੋਂ ਬਾਅਦ ਆ ਉਹ ਦੱਸੇਗਾ ਵੀ ਇਹ ਇਮੇਜ ਦੇ ਅੰਦਰ ਕੈਟ ਹੈਗੀ ਹੈ ਕਿ ਨਹੀਂ ਹੈਗੀ। ਉਸ ਤੋਂ ਉਲਟ ਜਿਹੜਾ ਐਲਗੋਰਿਦਮ ਆਪਟੀਮਾਈਜੇਸ਼ਨ ਦੀ ਟੈਕਨੀਕ ਡੀਪ ਸੀਕ ਨੇ ਵਰਤੀ ਆ ਉਸ ਦੇ ਅੰਦਰ ਕੀ ਆ ਵੀ ਉਹ ਇਕੱਲੇ ਪਿਕਸਲ ਨੂੰ ਨਹੀਂ ਦੇਖੇਗਾ। ਉਹ ਜਿੱਦਾਂ ਮਤਲਬ ਕਿ ਜਿਹੜੇ ਉਹਦੇ ਡਾਟੇ ਦੇ ਅੰਦਰ ਜਿਹੜੇ AI ਮਾਡਲ ਦਾ ਨੇ ਜਿਹੜਾ ਡਾਟਾ ਸਟੋਰ ਕੀਤਾ ਹੋਇਆ ਆਪਣੇ ਅੰਦਰ ਉਹਦੇ ਅੰਦਰ ਉਹ ਸਿਰਫ ਜਿਹੜੇ ਕੈਟ ਦੇ ਜਿਹੜੇ ਕੀ ਫੀਚਰਸ ਨੇ ਨਾ ਉਹਨਾਂ ਨੂੰ ਹੀ ਦੇਖੇਗਾ, ਜਿਸ ਤਰ੍ਹਾਂ ਉਹਦੀਆਂ ਅੱਖਾਂ ਨੂੰ, ਉਹਦੇ ਕੰਨਾਂ ਨੂੰ ਜਾਂ ਉਹਦੇ ਹੋਰ ਸਰੀਰ ਦੇ ਜਿਹੜੇ ਢਾਂਚਿਆਂ ਨੂੰ ਉਹਨਾਂ ਨੂੰ ਮਤਲਬ ਕਿ ਜਿਹੜੇ ਉਹਦੇ ਡਾਟੇ ਦੇ ਅੰਦਰ ਪਈਆਂ ਹੋਣਗੀਆਂ ਫੀਚਰਸ ਉਹਨਾਂ ਨਾਲ ਕੰਪੈਰੀਜ਼ਨ ਕਰੇਗਾ ਅਤੇ ਦੱਸੇਗਾ ਵੀ ਇਸ ਦੇ ਇਮੇਜ ਦੇ ਅੰਦਰ ਜਿਹੜਾ ਆ ਉਹ ਕੈਟ ਹੈਗੀ ਆ ਜਾਂ ਨਹੀਂ ਹੈਗੀ ਆ। ਸੋ ਜਿਹੜਾ ਐਲਗੋਰਿਦਮ ਆਪਟੀਮਾਈਜੇਸ਼ਨ ਦੀ ਟੈਕਨੀਕ ਡੀਪ ਸੀਕ ਨੇ ਵਰਤੀ ਆ ਨਾ ਉਹਦੇ ਅੰਦਰ ਕੀ ਆ ਵੀ ਉਹਨਾਂ ਨੇ ਜਿਹੜਾ ਡਾਟਾ ਵੀ ਆ ਬਹੁਤ ਥੋੜਾ ਵਰਤਿਆ ਆ, ਠੀਕ ਆ। ਇਹਦੇ ਨਾਲ ਕੀ ਆ ਜਿਹੜੀ ਉਹਨਾਂ ਦੀ ਕੋਸਟ ਆ ਉਹ ਵੀ ਕਾਫੀ ਘਟੀ ਆ। ਨੋਰਮਲੀ ਜਿੱਦਾਂ ਚੈਟ GPT ਵਗੈਰਾ ਜਿਹੜਾ ਓਪਨ AI ਦੇ ਮਾਡਲ ਨੇ ਉਹਨਾਂ ਨੇ ਜਿਹੜਾ ਆ ਬਹੁਤ ਵੱਡੇ ਡਾਟਿਆਂ ਦੇ ਰਾਹੀਂ ਮਤਲਬ ਕਿ ਆਪਣੇ ਜਿਹੜੇ AI ਦੇ ਮਾਡਲਸ ਨੇ ਡਿਵੈਲਪ ਕੀਤੇ ਨੇ। ਇਸ ਟੈਕਨੀਕ ਦੇ ਰਾਹੀਂ ਜਿਹੜਾ ਡਾਟਾ ਆ ਉਹ ਘੱਟ ਵਰਤਿਆ ਗਿਆ ਆ, ਪਰ ਜ਼ਰੂਰਤ ਦੇ ਹਿਸਾਬ ਦੇ ਨਾਲ ਵਰਤਿਆ ਗਿਆ ਵੀ ਜਿਹਦੇ ਨਾਲ ਰਿਜ਼ਲਟ ਵੀ ਜਿਹੜੇ ਆ ਉਹ ਐਕੂਰੇਟ ਹੀ ਆਉਣ। ਸੋ ਨੈਕਸਟ ਜੋ ਟੈਕਨੀਕ ਇਹ ਡੀਪ ਸੀਕ ਨੇ ਵਰਤੀ ਆ ਉਸ ਨੂੰ ਆਪਾਂ ਸਪਾਰਸ ਕੰਪਿਊਟਿੰਗ ਦੀ ਟੈਕਨੀਕ ਕਹਿੰਦੇ ਹਾਂ। ਇਹ ਟੈਕਨੀਕ ਇਸ ਤਰ੍ਹਾਂ ਆ ਵੀ ਜਿਸ ਤਰ੍ਹਾਂ ਤੁਸੀਂ ਕੋਈ ਕਿਤਾਬ ਬਹੁਤ ਵੱਡੀ ਇੱਕ ਲਾਇਬ੍ਰੇਰੀ ਦੇ ਵਿੱਚੋਂ ਸਿਰਫ ਇੱਕ ਹੀ ਕਿਤਾਬ ਚਾਹੁੰਦੇ ਹੋ ਅਤੇ ਸਾਰੀ ਲਾਇਬ੍ਰੇਰੀ ਨੂੰ ਦੇਖਣ ਦੀ ਬਜਾਏ ਉੱਥੇ ਪਈ ਕੱਲੀ ਕਿਤਾਬ ਦੇਖਣ ਦੀ ਬਜਾਏ ਤੁਸੀਂ ਕੀ ਕਰਦੇ ਹੋ, ਸਮਾਰਟਲੀ ਉਸ ਸੈਕਸ਼ਨ ਦੇ ਅੰਦਰ ਜਾਂਦੇ ਹੋ ਜਿੱਥੇ ਕਿ ਉਹ ਕਿਤਾਬ ਪਈ ਹੋਈ ਹੈ। ਇਸ ਦੇ ਨਾਲ ਕੀ ਹੁੰਦਾ, ਤੁਹਾਡਾ ਟਾਈਮ ਤੇ ਐਫਰਟ ਦੋਨੇ ਬਚਦੇ ਹਨ। ਸੋ ਡੀਪ ਸੀਕ ਨੇ ਕੀ ਕੀਤਾ, ਸਪਾਰਸ ਕੰਪਿਊਟਿੰਗ ਦੇ ਤਹਿਤ ਉਸ ਨੇ ਆਪਣੇ ਮਾਡਲ ਦੇ ਅੰਦਰ ਉਹ ਟੈਕਨੀਕ ਅਪਣਾਈ ਹੈ ਵੀ ਜਿਸ ਦੇ ਰਾਹੀਂ ਜਿਹੜਾ ਕੰਮ ਕਰਨ ਦੇ ਲਈ ਜਿਹੜਾ ਪਾਰਟ ਮਾਡਲ ਦਾ ਐਕਟਿਵ ਹੋਣਾ ਚਾਹੀਦਾ ਹੈ ਬਸ ਉਹੀ ਪਾਰਟ ਐਕਟਿਵ ਹੋਵੇਗਾ, ਦੂਸਰੇ ਪਾਰਟ ਨਹੀਂ ਐਕਟਿਵ ਹੋਣਗੇ। ਇਹਦੇ ਨਾਲ ਜਿਹੜਾ ਟਾਈਮ ਤੇ ਐਫਰਟ ਜਿਹੜਾ ਆ ਦੋਨੇ ਹੀ ਘੱਟ ਲੱਗਦੇ ਨੇ ਉਸ ਮਾਡਲ ਦੇ ਉੱਪਰ। ਇਸ ਨੂੰ ਇੱਕ ਹੋਰ ਉਦਾਹਰਨ ਆਪਾਂ ਦੇਖ ਸਕਦੇ ਹਾਂ ਵੀ ਜਿਸ ਤਰ੍ਹਾਂ ਤੁਸੀਂ ਇੱਕ ਕਿਤਾਬ ਪੜ੍ਹਦੇ ਹੋ ਤਾਂ ਤੁਸੀਂ ਸਾਰੀ ਕਿਤਾਬ ਥੋੜਾ ਯਾਦ ਰੱਖਦੇ ਹੋ, ਸਿਰਫ ਉਹਦੇ ਅੰਦਰ ਜਿਹੜੀ ਕੀ ਇਨਫੋਰਮੇਸ਼ਨ ਪਈ ਹੁੰਦੀ ਆ ਉਹੀ ਤੁਸੀਂ ਯਾਦ ਰੱਖਦੇ ਹੋ। ਸੋ ਸਪਾਰਸ ਕੰਪਿਊਟਿੰਗ ਦੀ ਕੁਝ ਇਸ ਤਰ੍ਹਾਂ ਦਾ ਹੀ ਤਰੀਕਾ ਆ AI ਮਾਡਲ ਦੇ ਅੰਦਰ ਜਿਹੜਾ ਕਿ ਡੀਪ ਸੀਕ ਨੇ ਵਰਤਿਆ ਆ। ਦੋਸਤੋ ਹੁਣ ਤੱਕ ਜਿਹੜੀਆਂ ਅਸੀਂ ਜਿੰਨੀਆਂ ਵੀ ਟੈਕਨੀਕਸ ਡੀਪ ਸੀਕ ਦੇ ਅੰਦਰ ਜਿਹੜੀਆਂ ਵਰਤੀਆਂ ਗਈਆਂ ਨੇ
ਉਹਨਾਂ ਦਾ ਜਿਹੜਾ ਡਿਸਕਸ਼ਨ ਕੀਤਾ ਆ ਉਹ ਸਾਰਾ ਇਸ ਗੱਲ ਦੇ ਦੁਆਲੇ ਆ ਵੀ ਐਲਗੋਰਿਦਮਸ ਦੇ ਅੰਦਰ ਜਿਹੜੀਆਂ ਨੇ ਜਿਹੜਾ ਉਹ ਤਬਦੀਲੀ ਕਰਕੇ ਕਿਸ ਤਰ੍ਹਾਂ ਜਿਹੜਾ ਇੱਕ AI ਮਾਡਲ ਆ ਉਹ ਬਿਹਤਰ ਜਿਹੜਾ ਆ ਉਹ ਕੰਮ ਕਰ ਸਕਦਾ ਆ। ਹੁਣ ਜਿਹੜਾ ਅਗਲਾ ਜਿਹੜਾ ਤਰੀਕੇਕਾਰ ਜਿਹੜਾ ਮੈਂ ਤੁਹਾਨੂੰ ਦੱਸਿਆ ਵੀ 3 ਪੁਆਇੰਟ ਨੇ, ਉਹਨਾਂ ਵਿੱਚ ਜਿਹੜਾ ਦੂਸਰਾ ਪੁਆਇੰਟ ਆ ਚਿਪਸ ਦੇ ਨਾਲ ਸੰਬੰਧਿਤ ਆ। ਹੁਣ ਜਿਹੜਾ ਚਿਪਸ ਦੇ ਨਾਲ ਸੰਬੰਧਿਤ ਜਿਹੜਾ ਆ ਉਹ ਇਹ ਆ ਵੀ ਅਮਰੀਕਾ ਦੀਆਂ ਜਿਹੜੀਆਂ ਨੇ ਪਾਬੰਦੀਆਂ ਨੇ ਉਹ ਚੀਨ ਦੇ ਉੱਪਰ ਅਸੀਂ ਜਾਣਦੇ ਹਾਂ ਵੀ ਲੱਗੀਆਂ ਹੋਈਆਂ ਨੇ। ਉਹ ਬਾਈਡਨ ਪ੍ਰਸ਼ਾਸਨ ਨੇ ਵੀ ਲਗਾਈਆਂ ਸਨ ਤੇ ਹੁਣ ਮਤਲਬ ਕਿ ਪ੍ਰੈਜ਼ੀਡੈਂਟ ਜਿਹੜੇ ਡੋਨਲਡ ਟਰੰਪ ਨੇ ਉਹਨਾਂ ਨੇ ਵੀ ਜਿਹੜੀਆਂ ਪਾਬੰਦੀਆਂ ਨੇ ਬਹੁਤ ਸਖਤ ਕੀਤੀਆਂ ਹੋਈਆਂ ਨੇ। ਤੇ ਕੋਸ਼ਿਸ਼ ਉਹੀ ਆ ਵੀ ਮਤਲਬ ਕਿ ਜਿਹੜਾ ਗਲੋਬਲ ਪਾਵਰ USA ਆ ਉਹ ਨਹੀਂ ਚਾਹੁੰਦਾ ਵੀ ਮਤਲਬ ਕਿ ਜਿਹੜਾ ਚੀਨ ਆ ਉਹ AI ਦੇ ਵਿੱਚ ਜਿਹੜਾ ਆ ਉਸਦੇ ਬਰਾਬਰ ਜਿਹੜਾ ਆ ਉਹ ਆ ਸਕੇ। ਸੋ USA ਦੀ ਜਿਹੜੀ NVIDIA ਕੰਪਨੀ ਹੈ ਜਿਹੜੀ ਉਹ ਮਤਲਬ ਕਿ ਇਸ ਵੇਲੇ ਦੁਨੀਆ ਦੇ ਵਿੱਚ ਨੰਬਰ 1 ਕੰਪਨੀ ਆ ਜਿਹੜੀ ਮਤਲਬ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ ਸੰਬੰਧਿਤ ਜੋ ਚਿਪਸ ਵਰਤੀਆਂ ਜਾਂਦੀਆਂ ਨੇ ਕੰਪਿਊਟਰ ਦੇ ਅੰਦਰ ਉਹਨਾਂ ਨੂੰ ਬਣਾਉਣ ਦੇ ਵਿੱਚ ਜਿਹੜੀ ਆ ਮਹਾਰਤ ਹਾਸਲ ਕੀਤੀ ਹੋਈ ਆ। ਤੇ ਚੀਨ ਜਿਹੜਾ ਆ ਉਸਨੇ ਜਿਹੜਾ ਆ ਇਹ ਜਿਹੜੀ ਇਸ ਕਮੀ ਨੂੰ ਦੂਰ ਕਰਨ ਦੇ ਲਈ ਵੀ ਇੱਕ ਸਟ੍ਰੈਟਜੀ ਜਿਹੜੀ ਆ ਉਹ ਕੱਢ ਲਈ ਹੈ। ਸੋ ਡੀਪ ਸੀਕ ਨੇ ਜਿਹੜਾ ਪਾਵਰਫੁਲ ਜਿਹੜੀਆਂ ਚਿਪਸ ਜਿਹੜੀਆਂ ਨੇ ਉਹ ਨਹੀਂ ਸਨ ਚੀਨ ਦੇ ਕੋਲ, ਉਹਨਾਂ ਦਾ ਹੱਲ ਇਹ ਕੱਢਿਆ ਵੀ ਉਹਨਾਂ ਨੇ ਬਹੁਤ ਸਾਰੀਆਂ ਜਿਹੜੀਆਂ ਸਧਾਰਨ ਜੋ ਕਿਸਮ ਦੀਆਂ ਜਿਹੜੀਆਂ ਚਿਪਸ ਨੇ ਜਿਹੜੀਆਂ ਮਾਰਕੀਟ ਦੇ ਅੰਦਰ ਈਜ਼ੀਲੀ ਅਵੇਲੇਬਲ ਹੋ ਜਾਂਦੀਆਂ ਹਨ ਉਹਨਾਂ ਦੀ ਵਰਤੋਂ ਕਰਕੇ ਮਤਲਬ ਕਿ ਉਹ ਕੰਮ ਉਹਨਾਂ ਤੋਂ ਲੈ ਲਿਆ ਜਿਹੜਾ ਕਿ ਇੱਕ ਪਾਵਰਫੁਲ ਇੱਕ ਹੀ ਚਿਪ ਜਿਹੜਾ ਆ NVIDIA ਦਾ ਦੇ ਸਕਦਾ ਆ। ਮਤਲਬ ਕਿ ਇੱਕ ਉਦਾਹਰਨ ਦੇ ਤੌਰ ਤੇ ਆਪਾਂ ਕਹਿ ਸਕਦੇ ਹਾਂ ਵੀ ਜਿਸ ਤਰ੍ਹਾਂ ਤੁਸੀਂ 100 ਦੇ ਕਰੀਬ ਕੋਈ ਇੱਟਾਂ ਨੇ, ਠੀਕ ਆ, ਤੇ ਤੁਸੀਂ ਉਹਨਾਂ ਨੂੰ ਇੱਕ ਥਾਂ ਤੋਂ ਦੂਜੀ ਥਾਂ ਤੱਕ ਵੱਲ ਜਿਹੜਾ ਆ ਉਹ ਮੂਵ ਕਰਨਾ ਆ। ਇਸ ਦੇ 2 ਸੋਲੂਸ਼ਨ ਹੋ ਸਕਦੇ ਆ। ਇੱਕ ਤਾਂ ਸੋਲੂਸ਼ਨ ਇਹ ਆ ਵੀ ਤੁਸੀਂ ਇੱਕ ਹੀ ਕੋਈ ਜਿਹੜਾ ਪਾਵਰਫੁਲ ਜਿਹੜਾ ਕੋਈ ਤਾਕਤਵਰ ਇਨਸਾਨ ਆ ਜਿਹੜਾ ਉਹ ਇਹਨਾਂ ਸਾਰੀਆਂ ਇੱਟਾਂ ਨੂੰ ਜਿਹੜਾ ਆ ਆਪਣੀ ਤਾਕਤ ਦੀ ਵਰਤੋਂ ਕਰਕੇ ਜਿਹੜਾ ਆ ਉਹ ਇੱਕ ਥਾਂ ਤੋਂ ਦੂਜੀ ਥਾਂ ਵੱਲ ਲੈ ਜਾਵੇ। ਜਾਂ ਜਿਹੜਾ ਚੀਨ ਨੇ ਤਰੀਕਾ ਅਪਣਾਇਆ ਚਿਪ ਕਲਸਟਰਸ ਦਾ, ਉਹਦੇ ਵਿੱਚ ਕੀ ਆ ਵੀ ਤੁਹਾਡੇ ਕੋਲ 100 ਇੱਟਾਂ ਨੂੰ ਇੱਕ ਥਾਂ ਤੋਂ ਦੂਜੀ ਥਾਂ ਤੱਕ ਲੈ ਕੇ ਜਾਣ ਦੇ ਲਈ ਇੱਕ ਟੀਮ ਹੋਵੇ ਤੇ ਟੀਮ ਦੇ ਅੰਦਰ ਜਿਹੜਾ ਆ ਜਿਹੜੇ ਮੈਂਬਰ ਨੇ ਉਸ ਤੇ ਉਹਨਾਂ ਦਾ ਜਿਹੜਾ ਕੰਮ ਆ ਉਹ ਵੱਡਿਆ ਹੋਵੇ। ਸੋ ਚਿਪ ਕਲਸਟਰ ਦੀ ਟੈਕਨੀਕ ਦੇ ਤਹਿਤ ਜਿਹੜਾ ਹਰ ਚਿਪ ਨੂੰ ਜਿਹੜਾ ਉਹ ਇੱਕ ਕੰਮ ਦੇ ਦਿੱਤਾ ਜਾਂਦਾ ਆ, ਠੀਕ ਆ, ਤੇ ਉਹ ਆਪਣਾ ਕੰਮ ਜਿਹੜਾ ਆ ਉਹ ਕਰਦੀ ਆ। ਸੋ ਇਸ ਤਰ੍ਹਾਂ ਜਿਹੜੀ ਆ ਡਿਪੈਂਡੈਂਸੀ ਕਿਸੇ ਇੱਕ ਪਾਵਰਫੁਲ ਚਿਪ ਤੇ ਨਹੀਂ ਰਹਿੰਦੀ ਬਲਕਿ ਪੈਰਲਲੀ ਸਮਾਂਤਰ ਹੀ ਕਈ ਚਿਪਸ ਜਿਹੜੀਆਂ ਨੇ ਇੱਕੋ ਕੰਮ ਨੂੰ ਜਿਹੜਾ ਆ ਉਹ ਕਰ ਰਹੀਆਂ ਹੁੰਦੀਆਂ ਹਨ। ਸੋ ਇਸ ਤਰ੍ਹਾਂ ਪੈਰਲਲ ਕੰਪਿਊਟਿੰਗ ਹੋ ਰਹੀ ਹੁੰਦੀ ਆ ਲਗਾਤਾਰ AI ਮਾਡਲ ਦੇ ਅੰਦਰ। ਸੋ ਜਿਹੜੀਆਂ ਗ੍ਰਾਫਿਕਲ ਪ੍ਰੋਸੈਸਿੰਗ ਯੂਨਿਟ ਨੇ ਜਾਂ GPU ਜਿਹਨੂੰ ਆਪਾਂ ਕਹਿੰਦੇ ਆ, ਨਾਲ ਦੀ ਨਾਲ ਟੈਂਸਰ ਪ੍ਰੋਸੈਸਿੰਗ ਯੂਨਿਟਸ ਜਿਹਨਾਂ ਨੂੰ TPUs ਵੀ ਕਹਿੰਦੇ ਆ, ਇਹ ਜਿਹੜੀਆਂ ਨੇ ਇਹ AI ਮਾਡਲਸ ਦੇ ਅੰਦਰ ਜਿਹੜੀਆਂ ਵਰਤੀਆਂ ਜਾਣ ਵਾਲੀਆਂ ਜਿਹੜੀਆਂ ਇਹ ਚਿਪਸ ਹੁੰਦੀਆਂ ਨੇ ਇਹ ਆਪਸ ਵਿੱਚ ਜਿਹੜੀਆਂ ਕਨੈਕਟਡ ਹੁੰਦੀਆਂ ਨੇ ਤੇ ਹਰ ਇੱਕ ਨੂੰ ਜਿਹੜਾ ਆ ਆਪਣਾ ਜਿਹੜਾ ਟਾਸਕ ਆ ਉਹ ਦਿੱਤਾ ਹੁੰਦਾ ਆ। ਸੋ ਇਸ ਤਰ੍ਹਾਂ ਜਿਹੜੀ ਕਲਸਟਰ ਕੰਪਿਊਟਿੰਗ ਦੀ ਟੈਕਨੀਕ ਆ ਜਿਹੜੀ ਇਸ ਨੇ ਜਿਹੜਾ ਆ ਚੀਨ ਨੂੰ ਹੈਲਪ ਕੀਤਾ ਆ, ਜਿਹੜੀ ਉਹਨਾਂ ਦੇ ਉੱਤੇ ਜਿਹੜੀ ਪਾਬੰਦੀ ਲੱਗੀ ਹੋਈ ਆ ਵੀ ਉਹ ਕੋਈ ਪਾਵਰਫੁਲ ਜਿਹੜੀ ਚਿਪ ਆ ਉਹ ਬਾਹਰ ਦੀਆਂ ਕੰਪਨੀਆਂ ਤੋਂ ਨਹੀਂ ਖਰੀਦ ਸਕਦੇ। ਸੋ ਇਸ ਤਰ੍ਹਾਂ ਉਹਨਾਂ ਨੇ ਆਪਣਾ ਜਿਹੜਾ ਆ ਉਹ ਰਾਹ ਜਿਹੜਾ ਆ ਇਹ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਅੰਦਰ ਜਿਹੜਾ ਆ ਉਹ ਲੱਭਿਆ ਆ। ਦੋਸਤੋ ਕਲਸਟਰ ਚਿਪਸ ਦੇ ਅੰਦਰ ਜਿਹੜਾ ਇੱਕ ਹੋਰ ਇੰਪੋਰਟੈਂਟ ਪਾਰਟ ਆ ਉਹ ਆ ਕਲਾਊਡ AI ਟ੍ਰੇਨਿੰਗ ਦਾ। ਸੋ ਜਿਹੜੇ ਡੀਪ ਸੀਕ ਨੇ ਜਿਹੜਾ ਆਪਣਾ ਮਾਡਲ ਆ R1 ਉਸ ਨੂੰ ਕਿਸੇ ਡਾਟੇ ਦੇ ਉੱਪਰ ਹੀ ਟ੍ਰੇਨ ਕੀਤਾ ਰਿਹਾ। ਸੋ ਇਹ ਜਿਹੜਾ ਡਾਟਾ ਆ ਉਹਨਾਂ ਨੇ ਮਤਲਬ ਕਿ ਕਿਸੇ ਇੱਕ ਪਾਵਰਫੁਲ ਚਿਪ ਦੇ ਨਾਲ ਤਾਂ ਜਿਹੜਾ ਆ ਉਹਦੇ ਉੱਤੇ ਜਿਹੜਾ ਟ੍ਰੇਨ ਨਹੀਂ ਕੀਤਾ ਹੈਗਾ ਕਿਉਂਕਿ ਅਵੇਲੇਬਿਲਿਟੀ ਨਹੀਂ ਸੀ ਹੈਗੀ ਚੀਨ ਦੇ ਕੋਲ। ਸੋ ਉਹਦੇ ਲਈ ਉਹਨਾਂ ਨੇ ਕਲਾਊਡ ਕੰਪਿਊਟਿੰਗ ਦਾ ਜਿਹੜਾ ਆ ਉਹ ਸਹਾਰਾ ਲਿਆ ਆ। ਕਲਾਊਡ ਕੰਪਿਊਟਿੰਗ ਕੀ ਹੁੰਦੀ ਆ ਵੀ ਤੁਸੀਂ ਜਿਹੜਾ ਟ੍ਰੇਨਿੰਗ ਦਾ ਕੰਮ ਆ ਉਹ ਅਲੱਗ-ਅਲੱਗ ਜਿਹੜੇ ਤੁਹਾਡੇ ਡਾਟਾ ਸੈਂਟਰ ਨੇ ਉਹਨਾਂ ਦੇ ਰਾਹੀਂ ਕਰ ਰਹੇ ਹੋ ਤੇ ਇਹ ਜਿਹੜੇ ਡਾਟਾ ਸੈਂਟਰ ਨੇ ਅਲੱਗ-ਅਲੱਗ ਇਹ ਆਪਸ ਵਿੱਚ ਕਨੈਕਟਡ ਨੇ ਤੇ ਇੱਕੋ ਟਾਈਮ ਦੇ ਵਿੱਚ ਜਿਹੜਾ ਆ ਉਹ ਮਤਲਬ ਕਿ ਜਿਹੜਾ AI ਮਾਡਲ ਆ ਜਿਹੜਾ ਉਸ ਨੂੰ ਜਿਹੜਾ ਆ ਉਹ ਟ੍ਰੇਨਡ ਕਰ ਰਹੇ ਹੁੰਦੇ ਹਨ। ਸੋ ਇਸ ਨੂੰ ਆਪਾਂ ਜਿਹੜੀ ਆ ਕਲਾਊਡ ਕੰਪਿਊਟਿੰਗ ਕਹਿੰਦੇ ਆ।
ਤੇ ਇਹਦੇ ਵਿੱਚ ਕੀ ਆ ਵੀ ਹਰ ਇੱਕ ਜਿਹੜਾ ਡਾਟਾ ਸੈਂਟਰ ਹੁੰਦਾ ਨਾ ਪਰਟੀਕੂਲਰ ਟਾਸਕ ਦੇ ਵਿੱਚ ਜਿਹੜਾ ਆ ਉਹ AI ਮਾਡਲ ਨੂੰ ਜਿਹੜਾ ਆ ਉਹ ਟ੍ਰੇਨਡ ਕਰ ਰਿਹਾ ਹੁੰਦਾ ਆ। ਜਿਸ ਤਰ੍ਹਾਂ ਕੋਈ ਟਾਸਕ ਆ ਉਸ ਨੂੰ ਮਤਲਬ ਕਿ ਮੈਥਮੈਟਿਕਸ ਨਾਲ ਸੰਬੰਧਿਤ ਕਿਤੇ ਸਿਖਾਇਆ ਜਾ ਰਿਹਾ ਆ, ਕਿਤੇ ਉਸ ਨੂੰ ਜਿਹੜਾ ਆ ਰੀਜ਼ਨਿੰਗ ਦੇ ਕੁਐਸਚਨਸ ਜਿਹੜੇ ਨੇ ਉਹ ਸਿਖਾਏ ਜਾ ਰਹੇ ਨੇ, ਕਿਤੇ ਉਸ ਨੂੰ ਜਿਹੜਾ ਆ ਕੋਡਿੰਗ ਜਿਹੜੀ ਆ ਉਹ ਸਿਖਾਈ ਜਾ ਰਹੀ ਆ। ਪਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆਪਸ ਵਿੱਚ ਜਿਹੜੇ ਨੇ ਡਿਫਰੈਂਟ ਜਿਹੜੇ ਸੈਂਟਰਸ ਨੇ ਇਹ ਕਨੈਕਟਡ ਨੇ। ਸੋ ਇਸ ਨੂੰ ਅਸੀਂ ਜਿਹੜੀ ਆ ਕਲਾਊਡ ਬੇਸਡ ਜਿਹੜੀ AI ਟ੍ਰੇਨਿੰਗ ਆ ਉਹ ਕਹਿੰਦੇ ਆ, ਜਿਹੜੀ ਕਿ DeepSeek ਨੇ ਆਪਣੇ ਮਾਡਲ ਦੇ ਅੰਦਰ ਵਰਤੀ ਆ। ਇਸ ਦੇ ਨਾਲ ਜਿਹੜੀ ਉਹਦੀ ਜਿਹੜੀ ਡਿਪੈਂਡੈਂਸੀ ਸੀ ਨਾ ਵੀ ਪਾਵਰਫੁਲ ਚਿਪਸ ਦੇ ਉੱਤੇ, ਉਹਦੀ ਉਹਨੂੰ ਲੋੜ ਹੀ ਨਹੀਂ ਰਹੀ। ਉਸਨੇ ਮਤਲਬ ਕਿ ਛੋਟੀਆਂ ਚਿਪਸ ਨਾਲ ਜਿਹੜੇ ਬਣੇ ਹੋਏ ਕੰਪਿਊਟਰ ਨੇ, ਠੀਕ ਆ, ਤੇ ਜਿਨ੍ਹਾਂ ਨੇ ਉੱਥੇ ਡਾਟਾ ਸੈਂਟਰਸ ਦੇ ਅੰਦਰ ਜਿਹੜਾ ਆ ਉਹ ਮਤਲਬ ਕਿ ਟ੍ਰੇਨਿੰਗ ਦੇ ਵਿੱਚ ਹੈਲਪ ਕੀਤੀ ਆ, ਉਹ ਵਰਤ ਕੇ ਉਹਨਾਂ ਨੇ ਆਪਣਾ ਜਿਹੜਾ ਆ ਮਤਲਬ ਕਿ ਕੰਮ ਚਲਾ ਲਿਆ ਹੈ। ਸੋ ਇਸ ਤਰ੍ਹਾਂ ਜਿਹੜਾ ਹੈ AI ਚਿਪਸ ਦੀ ਮਤਲਬ ਕਿ ਘਾਟ ਦੇ ਬਾਵਜੂਦ ਜਿਹੜਾ ਆ ਉਹ ਚੀਨ ਮਤਲਬ ਕਿ ਆਪਣਾ ਜਿਹੜਾ ਮਾਡਲ ਤਿਆਰ ਕਰਨ ਦੇ ਵਿੱਚ ਕਾਮਯਾਬ ਹੋ ਗਿਆ ਆ। ਸੋ ਆਖਰੀ ਜਿਹੜੀ ਤੀਸਰੀ ਸਟ੍ਰੈਟਜੀ ਹੈ ਚੀਨ ਦੀ, ਉਹ ਆ ਵੀ ਉਸ ਨੂੰ ਜਿਹੜਾ ਆ ਆਪਣੀ AI ਆਰਟੀਫੀਸ਼ੀਅਲ ਇੰਟੈਲੀਜੈਂਸ ਦੀਆਂ ਜਿਹੜੀਆਂ ਚਿਪਸ ਆ ਉਹਨਾਂ ਦੇ ਜਿਹੜੀ ਆ ਫੋਰਨ ਕੰਪਨੀਆਂ ਦੇ ਉੱਪਰ ਜਿਹੜੀ ਆ ਉਹ ਉਸਦੀ ਜਿਹੜੀ ਡਿਪੈਂਡੈਂਸੀ ਆ ਉਹ ਨਾ ਰਵੇ। ਇਸ ਦੇ ਲਈ ਉਹਨਾਂ ਨੇ ਕੀ ਕੀਤਾ ਆ ਵੀ ਇੱਕ ਤਾਂ ਉਹਨਾਂ ਨੇ ਆਪਣਾ ਜਿਹੜਾ ਬਹੁਤ ਸਾਰਾ ਜਿਹੜਾ ਸਟਾਕ ਸੀ ਉਹ ਪਹਿਲਾਂ ਹੀ ਜਿਹੜਾ ਹੈ ਨਾ ਉਹ ਖਰੀਦ ਕੇ ਰੱਖਿਆ ਹੋਇਆ ਸੀ, ਕਿਉਂਕਿ ਉਹਨਾਂ ਨੂੰ ਅਜੇ ਅੰਦੇਸ਼ਾ ਸੀ ਕਿ ਚੀਨ ਦੇ ਉੱਪਰ ਜਿਹੜੀਆਂ ਨੇ ਉਹ ਚਿਪਸ ਦੇ ਮਾਮਲੇ ਵਿੱਚ ਜਿਹੜੀਆਂ ਪਾਬੰਦੀਆਂ ਲੱਗ ਸਕਦੀਆਂ ਨੇ। ਸੋ ਹੁਣ ਤੱਕ ਜਿਹੜੇ ਉਹਨਾਂ ਨੇ ਮਾਡਲ ਜਿਹੜੇ ਬਣਾਏ ਆ ਨਾ ਉਹ ਉਹਨਾਂ ਨੇ ਜਿਹੜੀਆਂ ਉਹਨਾਂ ਕੋਲ ਸਟਾਕ ਜਿਹੜਾ ਜਮ੍ਹਾਂ ਹੋਇਆ ਪਿਆ ਸੀ ਪੁਰਾਣੀਆਂ ਚਿਪਸ ਦਾ ਉਹ ਵਰਤ ਕੇ। ਦੂਸਰਾ ਉਹ ਕੀ ਕਰ ਰਹੇ ਨੇ, ਉਹਨਾਂ ਨੇ ਮਤਲਬ ਕਿ ਜਿਹੜੀਆਂ ਇਹਨਾਂ ਆਰਟੀਫੀਸ਼ੀਅਲ ਇੰਟੈਲੀਜੈਂਸ ਨਾਲ ਸੰਬੰਧਿਤ ਚਿਪਸ ਇਹਨਾਂ ਦੇ ਵਿੱਚ ਰਿਸਰਚ ਦੇ ਲਈ ਬਹੁਤ ਵੱਡੇ ਪੱਧਰ ਤੇ ਜਿਹੜੀ ਆ ਇਨਵੈਸਟਮੈਂਟ ਸਰਕਾਰ ਨੇ ਕੀਤੀ ਹੋਈ ਆ। ਉਸ ਦੀਆਂ ਜਿਹੜੀਆਂ ਚੀਨ ਦੀਆਂ ਦੋ ਕੰਪਨੀਆਂ ਮਸ਼ਹੂਰ ਹੈ, ਹਵਾਈ ਤੇ SMIC, ਇਹ ਮਤਲਬ ਕਿ ਬਹੁਤ ਵੱਡੇ ਪੱਧਰ ਤੇ ਜਿਹੜਾ ਆ ਉਹ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਚਿਪਸ ਦੇ ਉੱਪਰ ਜਿਹੜਾ ਆ ਉਹ ਕੰਮ ਕਰ ਰਹੀਆਂ ਨੇ। ਹਾਲੇ ਤੱਕ ਇਹ ਮਤਲਬ ਕਿ 7 ਨੈਨੋਮੀਟਰ ਤੱਕ ਦੀਆਂ ਜਿਹੜੀਆਂ ਚਿਪਸ ਬਣਾਉਣ ਦੇ ਵਿੱਚ ਕਾਮਯਾਬ ਜਿਹੜੇ ਨੇ ਉਹ ਹੋ ਚੁੱਕੇ ਨੇ। ਹੁਣ ਮਤਲਬ ਕਿ ਜਦੋਂ ਆਪਾਂ ਨੈਨੋਮੀਟਰ ਦੇ ਵਿੱਚ ਚਿਪਸ ਦੀ ਜਿਹੜੀ ਆ ਉਹ ਮਤਲਬ ਕਿ ਮੇਜਰਮੈਂਟ ਕਰ ਰਹੇ ਆ ਨਾ, ਤਾਂ ਇਹ ਸਮਝ ਲੈਣਾ ਚਾਹੀਦਾ ਵੀ ਜਿਹੜਾ ਇੱਕ ਮਨੁੱਖ ਦਾ ਬਾਲ ਹੁੰਦਾ ਨਾ ਉਹ 50 ਤੋਂ 100 ਨੈਨੋਮੀਟਰ ਦਾ ਹੁੰਦਾ ਆ। ਸੋ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਅੰਦਰ ਜਿਹੜੀਆਂ ਚਿਪਸ ਹੁੰਦੀਆਂ ਨੇ ਜਿਹੜੀਆਂ ਉਹਨਾਂ ਦੇ ਵਿੱਚ ਹੁੰਦੇ ਆ ਟਰਾਂਜ਼ਿਸਟਰ, ਤੇ ਇਹ ਟਰਾਂਜ਼ਿਸਟਰ ਜਿਹੜੇ ਹੁੰਦੇ ਨੇ ਉਹ ਜਿੰਨੇ ਜ਼ਿਆਦਾ ਛੋਟੇ ਹੋਣਗੇ ਉਨਾ ਹੀ ਉਹ ਜ਼ਿਆਦਾ ਮਤਲਬ ਕਿ ਡਾਟਾ ਸਟੋਰ ਕਰ ਸਕਦੇ ਨੇ ਤੇ ਉਨਾ ਹੀ ਤੇਜ਼ੀ ਦੇ ਨਾਲ ਜਿਹੜਾ ਆ ਉਹ ਕੰਮ ਕਰ ਸਕਦੇ ਨੇ। ਸੋ ਹੁਣ ਤੱਕ ਜਿਹੜੇ ਇਹਨਾਂ ਦੇ ਅੰਦਰ ਜਿਹੜੇ ਚਿਪਸ ਦੇ ਅੰਦਰ ਜਿਹੜੇ ਟਰਾਂਜ਼ਿਸਟਰ ਵਰਤੇ ਜਾਂਦੇ ਨੇ ਉਹ ਚੀਨ ਜਿਹੜੇ ਬਣਾਉਣ ਵਿੱਚ ਕਾਮਯਾਬ ਹੋ ਪਾਇਆ ਉਹ 7 ਨੈਨੋਮੀਟਰ ਤੱਕ ਆ। USA ਦੀ ਜਿਹੜੀਆਂ ਕੰਪਨੀਆਂ ਨੇ ਉਹ 3 ਤੋਂ 5 ਨੈਨੋਮੀਟਰ ਤੱਕ ਜਿਹੜੇ ਨੇ ਟਰਾਂਜ਼ਿਸਟਰ ਜਿਹੜੇ ਨੇ ਉਹ ਬਣਾ ਲੈਂਦੀਆਂ ਨੇ। ਸੋ ਜਿਹੜਾ ਚੀਨ ਆ ਉਸ ਦੀ ਹੁਣ ਅਗਲਾ ਜਿਹੜਾ ਨਿਸ਼ਾਨਾ ਆ ਵੀ ਉਹ 3 ਨੈਨੋਮੀਟਰ ਤੱਕ ਜਿਹੜੇ ਆਪਣੇ ਜਿਹੜੇ ਟਰਾਂਜ਼ਿਸਟਰ ਆ ਉਹ ਆਰਟੀਫੀਸ਼ੀਅਲ ਇੰਟੈਲੀਜੈਂਸ ਦੀਆਂ ਜਿਹੜੀਆਂ ਚਿਪਸ ਹੈ ਉਹਨਾਂ ਵਿੱਚ ਬਣਾਉਣ ਵਿੱਚ ਜਿਹੜਾ ਆ ਉਹ ਕਾਮਯਾਬ ਹੋ ਜਾਵੇ। ਸੋ ਇਸ ਦੇ ਲਈ ਉਹ ਲਗਾਤਾਰ ਜਿਹੜੀ ਆ ਉਹ ਰਿਸਰਚ ਜਿਹੜੀ ਆ ਕਰਦੇ ਪਏ ਨੇ। ਸੋ ਹੁਣ ਤੱਕ ਦੇ ਡਿਸਕਸ਼ਨ ਵਿੱਚ ਅਸੀਂ ਤਿੰਨੇ ਜਿਹੜੇ ਪੱਖ ਨੇ, ਤਿੰਨੇ ਪੁਆਇੰਟ ਜਿਹੜੇ ਨੇ ਉਹ ਚੀਨ ਦੀ ਜਿਹੜੀ ਕੰਪਨੀ ਹੈ DeepSeek ਉਸ ਦੇ ਮਾਡਲ R1 ਬਾਰੇ ਆ ਅਸੀਂ ਦੇਖ ਚੁੱਕੇ ਹਾਂ ਵੀ ਉਸ ਦੇ ਅੰਦਰ ਉਹਨਾਂ ਨੇ ਐਲਗੋਰਿਦਮ ਦੇ ਅੰਦਰ ਤਬਦੀਲੀ ਕੀਤੀ, ਉਹਨਾਂ ਨੇ ਜਿਹੜਾ ਚਿਪ ਕਲਸਟਰ ਦੀ ਟੈਕਨੀਕ ਨੂੰ ਅਪਣਾਇਆ, ਅਤੇ ਤੀਸਰਾ ਜਿਹੜਾ ਆ ਉਹਨਾਂ ਨੇ ਜਿਹੜੀਆਂ ਅਵੇਲੇਬਲ ਜਿਹੜੀਆਂ ਚਿਪਸ ਸਨ ਉਹਨਾਂ ਦੀ ਮਦਦ ਨਾਲ ਹੀ ਜਿਹੜਾ ਆ ਉਹ ਆਪਣਾ ਕੰਮ ਜਿਹੜਾ ਆ ਉਹ ਆਪਣੇ ਮਾਡਲ ਦਾ ਚਲਾਇਆ ਆ। ਸੋ ਹੁਣ ਅਸੀਂ ਇਹ ਗੱਲ ਦੇ ਉੱਤੇ ਕਹਿ ਸਕਦੇ ਹਾਂ ਵੀ ਜਿਹੜੀ ਇਸ ਵੇਲੇ USA ਤੇ ਚਾਈਨਾ ਦੇ ਅੰਦਰ ਜਿਹੜੀ ਇੱਕ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਅੰਦਰ ਜਿਹੜੀ ਇਹ ਦੌੜ ਲੱਗੀ ਆ ਉਸ ਦੇ ਵਿੱਚ ਚਾਈਨਾ ਨੇ ਇੱਕ ਮੇਜਰ ਜਿਹੜਾ ਸਟੈਪ ਉਹ ਲੈ ਲਿਆ ਹੈ। ਹੁਣ ਤੱਕ ਇਹ ਦੁਨੀਆ ਮੰਨ ਰਹੀ ਸੀ ਵੀ ਚੀਨ ਕੋ ਸ਼ਾਇਦ ਮਤਲਬ ਕਿ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਵਿੱਚ ਛੇਤੀ ਕੀਤਿਆਂ ਅਮਰੀਕਾ ਦੀ ਬਰਾਬਰੀ ਨਹੀਂ ਹੋ ਪਾਉਣੀ, ਪਰ ਜਿਸ ਤਰ੍ਹਾਂ ਕਿ ਇਤਿਹਾਸ ਦੇ ਅੰਦਰ ਹੁੰਦਾ ਆ ਵੀ ਜਿਨ੍ਹਾਂ ਕੌਮਾਂ ਦੇ ਅੰਦਰ ਇੱਕ ਕਮਿਟਮੈਂਟ ਹੁੰਦੀ ਆ, ਜਿਨ੍ਹਾਂ ਮਤਲਬ ਕਿ ਸਰਕਾਰਾਂ ਨੇ ਇਹ ਗੱਲ ਮਤਲਬ ਕਿ ਸੋਚੀ ਹੁੰਦੀ ਆ ਵੀ ਉਹਨਾਂ ਨੇ ਕੁਝ
ਹਾਸਲ ਕਰਨਾ ਹੈ ਤਾਂ ਉਹ ਮਤਲਬ ਕਿ ਦੁਨੀਆ ਭਰ ਦੀਆਂ ਪਾਬੰਦੀਆਂ ਨੂੰ ਵੀ ਜਿਹੜਾ ਆ ਉਹ ਦਰਕਨਾਰ ਕਰਕੇ ਆਪਣੇ ਮਕਸਦ ਦੇ ਅੰਦਰ ਜਿਹੜਾ ਆ ਉਹ ਕਾਮਯਾਬ ਹੋ ਜਾਂਦੇ ਨੇ। ਸੋ ਡੀਪ ਸੀਕ ਦੇ ਜਿਹੜਾ R1 ਮਾਡਲ ਆ ਉਹ ਉਸ ਦੀ ਜਿਹੜੀ ਹੈ ਇੱਕ ਬਿਲਕੁਲ ਸਾਡੇ ਸਾਹਮਣੇ ਜਿਹੜੀ ਉਦਾਹਰਨ ਆ। ਸੋ ਇੱਥੇ ਇੱਕ ਬਹੁਤ ਇੰਟਰਸਟਿੰਗ ਫੈਕਟ ਆ ਵੀ ਮਤਲਬ ਕਿ ਜਿਸ ਦਿਨ ਡੀਪ ਸੀਕ R1 ਦਾ ਜਿਹੜਾ ਮਾਡਲ ਉਹ ਲਾਂਚ ਹੋਇਆ ਉਸੇ ਦਿਨ ਮਤਲਬ ਕਿ ਅਮਰੀਕਾ ਦੇ ਪ੍ਰੈਜ਼ੀਡੈਂਟ ਜਿਹੜੇ ਡੋਨਲਡ ਟਰੰਪ ਨੇ ਉਹ ਸਹੁੰ ਚੁੱਕ ਰਹੇ ਨੇ ਅਤੇ ਜਿਹੜਾ ਓਪਨ AI ਆ ਉਸ ਨੂੰ ਉਸ ਦਿਨ ਤਕਰੀਬਨ ਕਹਿੰਦੇ ਆ ਵੀ $600 ਬਿਲੀਅਨ ਦਾ ਜਿਹੜਾ ਆ ਸਟਾਕ ਮਾਰਕੀਟ ਦੇ ਅੰਦਰ ਜਿਹੜਾ ਆ ਉਹ ਨੁਕਸਾਨ ਜਿਹੜਾ ਆ ਉਹ ਚੱਲਣਾ ਪਿਆ ਆ ਕਿਉਂਕਿ ਜਿਹੜੇ ਇਨਵੈਸਟਰ ਸੇ ਉਹਨਾਂ ਨੂੰ ਇਹ ਲੱਗਣਾ ਸ਼ੁਰੂ ਹੋ ਗਿਆ ਵੀ ਮਤਲਬ ਕਿ AI ਮਾਡਲਸ ਦੇ ਉੱਤੇ ਇੰਨੇ ਪੈਸੇ ਖਰਚਣ ਦੀ ਬਜਾਏ ਜਿਸ ਤਰ੍ਹਾਂ ਚਾਈਨਾ ਦੀ ਕੰਪਨੀ ਡੀਪ ਸੀਕ ਨੇ ਕੀਤਾ ਹੈ ਉਹ ਜ਼ਿਆਦਾ ਮਤਲਬ ਕਿ ਅੱਗੇ ਭਵਿੱਖ ਦੇ ਅੰਦਰ ਕੰਪਨੀਆਂ ਜਿਹੜੀਆਂ ਨੇ ਉਹ ਕਾਮਯਾਬ ਹੋ ਸਕਦੀਆਂ ਨੇ। ਸੋ ਹੁਣ ਤੱਕ ਜਿਹੜਾ ਡੀਪ ਸੀਕ R1 ਦਾ ਜਿਹੜਾ ਮਾਡਲ ਨੂੰ ਆਪਾਂ ਡਿਸਕਸ ਕਰ ਲਿਆ ਆ। ਇਹਦੇ ਵਿੱਚ ਕੁਝ ਗੱਲਾਂ ਜਿਹੜੀਆਂ ਨੇ ਭਵਿੱਖ ਦੇ ਲਈ ਜਿਹੜਾ ਕੰਪੀਟੀਸ਼ਨ ਚੱਲਣਾ ਹੈ ਚੀਨ ਤੇ USA ਦੇ ਵਿੱਚ ਉਸ ਨੂੰ ਅਸੀਂ ਮਤਲਬ ਕਿ ਦੇਖ ਸਕਦੇ ਹਾਂ। ਇੱਕ ਤਾਂ ਗੱਲ ਇਹ ਆ ਵੀ ਹਜੇ ਤੱਕ ਜਿਹੜਾ ਚੀਨ ਆ ਉਸਨੇ ਮਤਲਬ ਕਿ ਐਲਗੋਰਿਦਮ ਸੌਫਟਵੇਅਰ ਦੇ ਅੰਦਰ ਜਿਹੜਾ ਆ ਉਹ ਤਬਦੀਲੀ ਕਰਕੇ ਜਿਹੜਾ ਆ ਕੋਸ਼ਿਸ਼ ਕੀਤੀ ਆ ਵੀ ਉਹ USA ਦੀ ਜਿਹੜੀ ਆ ਉਹ ਬਰਾਬਰੀ ਕਰ ਸਕੇ ਬਟ ਉਸ ਨੂੰ ਅਮਰੀਕਾ ਦੇ ਬਰਾਬਰ ਜਾਣ ਦੇ ਲਈ ਆਪਣੀ ਹਾਰਡਵੇਅਰ ਦੀ ਵੀ ਜਿਹੜੀ ਇੰਪਰੂਵਮੈਂਟ ਆ ਉਹ ਕਰਨੀ ਪਵੇਗੀ ਕਿਉਂਕਿ ਹਜੇ ਵੀ ਚੀਨ ਕਾਫੀ ਉਹ ਜਿਹੜਾ ਆ ਅਮਰੀਕਾ ਤੋਂ ਪਿੱਛੇ ਆ। ਸੋ ਜਿਹੜੀ ਇਹ ਟੈਕਨੋਲੋਜੀ ਦੀ ਵਾਰ ਲੱਗੀ ਹੋਈ ਹੈ USA ਤੇ ਚੀਨ ਦੇ ਅੰਦਰ ਇਹ ਮਤਲਬ ਕਿ ਬਹੁਤ ਇੰਟਰਸਟਿੰਗ ਹੁੰਦੀ ਜਾ ਰਹੀ ਆ। ਸੋ ਮਤਲਬ ਕਿ ਸਾਨੂੰ ਲੋਕਾਂ ਨੂੰ ਵੀ ਜਿਹੜਾ ਆ ਮਤਲਬ ਕਿ ਇਹ ਵੇਖਣਾ ਚਾਹੀਦਾ ਹੈ ਵੀ ਟੈਕਨੋਲੋਜੀ ਦੇ ਮਾਮਲੇ ਦੇ ਵਿੱਚ ਅਸੀਂ ਅੱਜ ਕਿੱਥੇ ਖੜੇ ਆ। ਸਾਨੂੰ ਵੀ ਮਤਲਬ ਕਿ ਇਸ ਪੱਖ ਦੇ ਉੱਤੇ ਬਹੁਤ ਮਤਲਬ ਕਿ ਜ਼ੋਰ ਦੇਣ ਦੀ ਲੋੜ ਆ ਵੀ ਸਾਡੀਆਂ ਸਰਕਾਰਾਂ ਨੂੰ ਇਹਨਾਂ ਗੱਲਾਂ ਦੇ ਉੱਤੇ ਜ਼ੋਰ ਦੇਣ ਦੀ ਲੋੜ ਹੈ ਵੀ ਅਸੀਂ ਵੀ ਮਤਲਬ ਕਿ ਦੁਨੀਆ ਜਿਸ ਕਿਸਮ ਦੀ ਟੈਕਨੋਲੋਜੀ ਵੱਲ ਵੱਧ ਰਹੀ ਆ ਅਸੀਂ ਵੀ ਉਸ ਦੇ ਅੰਦਰ ਮਤਲਬ ਕਿ ਜਿਹੜਾ ਆ ਉਹ ਆਪਣਾ ਹਿੱਸਾ ਪਾਈਏ ਤਾਂ ਕਿ ਸਾਡੇ ਪੰਜਾਬ ਦੀ ਵੀ ਜਿਹੜੀ ਆ ਉਹ ਤਰੱਕੀ ਹੋ ਸਕੇ। ਸੋ ਅਜਿਹੀਆਂ ਇੰਟਰਸਟਿੰਗ ਜੋ ਵੀਡੀਓਜ਼ ਨੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਉਹਨਾਂ ਨੂੰ ਦੇਖਣ ਦੇ ਲਈ ਚੈਨਲ ਨੂੰ ਜਿਹੜਾ ਆ ਉਹ ਦੇਖਦੇ ਰਹੋ ਅਤੇ ਇਸ ਵੀਡੀਓ ਨੂੰ ਜਿਹੜਾ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੇ ਵੀਡੀਓ ਦੇ ਅੰਦਰ। ਧੰਨਵਾਦ।